नमस्कार, आप देख रहे हैं भारत न्यूज टीवी खबरों की पड़ताल। आपके साथ मैं हूं अंशु। चलिए खबरों का रुख करते हैं। NRIs की जायदाद हड़पने के लिए झूठा प्रमाण अपने नाम तैयार करने में सनसनीखेज मामला जिला कपूरथला से सामने आया है। इस मामले में एक हिंदी फिल्म का डायलॉग आप सभी ने सुना होगा, हमें तो अपनों ने लूटा, गैरों में कहां दम था, मेरी किश्ती भी वहां डूबी जहां पानी कम था। यह डायलॉग उस पीड़ित NRI पर फिट बैठता है। अपनों की जायदाद हड़पने के लिए अपने ही नए नए हथकंडे अपना रहे हैं। चलो आपको सारा मामला विस्तार से समझाते हैं। पीड़ित NRI कुलविंदर कुमार, जो प्रकाश एवेन्यू कपूरथला का रहने वाला है, उसके अनुसार वह विदेश से वापस आया। कोरोना के चलते वह भारत में फंसा हुआ है। उनकी अपनी सगी बहन ने अपने पति व बिजली विभाग के SDO तथा पुलिस कर्मचारी के साथ कथित मिली भुगत कर जाली हस्ताक्षर कर पहले अपने भाई के नाम का बिजली कनेक्शन कटवाया, फिर वही बिजली कनेक्शन परमजीत कौर ने उसी जगह पर अपने नाम करवा लिया। जब पीड़ित कुलविंदर कुमार को इस साजिश का पता चला तो वह उस मामले संबंधी शिकायत SSP कपूरथला तथा एक शिकायत SDO बिजली विभाग के खिलाफ SE को दी। लेकिन 3 महीने बीत जाने के बाद भी ना पुलिस कार्रवाई हुई ना बिजली विभाग ने कोई कार्रवाई की। आखिर में पीड़ित कुलविंदर सिंह ने अपनी फरियाद मीडिया के समक्ष उठाई ताकि आरोपियों के खिलाफ कानूनी कार्रवाई हो सके। कथित जालसाजी कर बिजली मीटर अपने नाम करवाने के मामले संबंधी जब हमारी मीडिया टीम ने SDO बिजली विभाग निर्मल सिंह से उनका पक्ष जानने के लिए आजकल कहने के बाद संपर्क किया तो जनाब कैमरे से बचते नजर आए, जिससे साफ हो गया कि इस मामले में कथित मिली भुगत की जालसाजी के बाद परमजीत कौर के नाम बिजली कनेक्शन उसी जगह लगा जिसकी सप्लाई पीड़ित कुलविंदर कुमार के घर जा रही थी। लेकिन उसके घर बिजली का बिल नहीं पहुंचा, बिजली बिल का भुगतान बाहरों बाहर किया जा रहा है, जिसके बाद जायदाद हड़पने के लिए जाली प्रमाण अपने नाम तैयार करवाने का प्रमाण सुर्खियों के सामने आया है। अब पुलिस विभाग और बिजली विभाग से पीड़ित कुलविंदर कुमार को इंसाफ मिलता है या नहीं, यह तो आने वाला वक्त ही बताएगा। मेरा नाम कुलविंदर कुमार है, मैं प्रकाश छड़ी मरबा कपूरथला रह रहा, तो मनीले चो मैं आया हाँ, तो लॉकडाउन के हम फसया पे। यह है कि आ मीटर पहला मेरे नाँ पर लगा सी, हूँ मैं कुछ थोड़ी जी पता दिना तो पता लग्या, हूँ यह मीटर हैगा परमजीत कौर ने अपने नाँ पर लवाया। इन्होंने एक मेरे वालों दरखास्त एक दी है बिजली बोर्ड के मेरे जाली सिग्नेचर करके भी उस जगह पर भी मीटर की लोड़ नहीं हैगी, तो यह मीटर जोड़ा बंद किया जाए। उन्होंने आते मेरे जाली सिग्नेचर किए हैं, नाल ही उन्होंने अपना फोन नंबर, ये फोन नंबर भी उन्हों का ही है, मेरा फोन नंबर नहीं है, उन्हों का फोन नंबर है जी। तो बिजली बोर्ड में जो मैं पता लगा, मैं SDO साहब ने मिले है निर्मल सिंह जी ने जी, उन्होंने सारी गलबात दसी, सर जी मैं किसी अधिकारी अपनी जी मीटर उतारन की दरखास्त नहीं दी हैगी, तो इन्होंने मेरे जाली सिग्नेचर करके मेरा मीटर उतार के तो अपने नाँ पर लवा लिया आ, जबकि ये कब्जा करना चाहते हैं उस जगह पर जी। किस बंद वालों जो मीटर जाली सेंटर बारे किस जोड़े बंदे आ जिन्हें मिली भरना जायदाद पर प्रॉपर्टी कब्जा करा की नियत ना किया कौन रिश्तेदार है? ये परमजीत कौर उर्फ बेबी तो उसके घर वाला अजीत सिंह उर्फ मक्खण, ये पिंड मुश्कवे रेंदे है। इन एक मास्टर प्लानिंग हैगा ASI मंगत राम, ये जो कुछ भी करा रहा ना ये मंगत राम ASI सदर थाने लगा पिया है जी, ये सारा कुछ उ करा रहा जी, उन्हों की प्लानिंग है सारी जी। तुसी बिजली महकमे तो जे आई दरखास्त दी है इस संबंधी है, तुम SSP भी दरखास्त दी है कि तुम कि समा हो गया? ये जी मैं घट्टो घट 2.5 महीने हो गए जी, पहला मैं SDO साहब को दरखास्त दी, एक्शन साहब को भी मिले है, SC साहब को भी मिले है, उन्होंने सारी गलबात दसी है, पर धक्के खाने की बजाय मैं कुछ नहीं मिले है। जो भी मैं जाता है एक्शन साहब को जाता है वो कहें एक हफ्ता रुक जाओ, एक हफ्ता रुक जाओ, जो SDO साहब को जाता है वो मैं जाके उ दबके मारते कहता जा चल जा इतों, एक दिन मैं गया है जी मिलने वास्ते, मैं कहता जा इतों चले जा भी तेरा तेरा काम नहीं ये होना है ना, अच्छे तेरा मीटर अं दोबारा नहीं ला सकते उ। मैं क्या सर जी काम तो गलत होया, जाली सिग्नेचर करके मेरा उन्होंने मीटर लवाया आ, जिदा तो उन्होंने मेरा मीटर लवाया आ उस तरह तुम मेरा मीटर लवा दो उ है ना। तो ये जी बिजली बोर्ड की मिली भुगत के नाल ही काम होया आ, ये लोगों के जेडे मेरे वर्गे कई लोग होने, मेरे वीर भरा होने कई लोग होने,
भी जिन्हों के घर जो लोग इन गरीबों के कब्जा करना चाहते हैं ये बिजली बोर्ड के जो अधिकारी है कुछ अधिकारी ना रल के उन्होंने आई डी प्रूफ बनाने की खातर एक उन्होंने जाली सिग्नेचर करा के जिदा भी मर्जी है तो उन्होंने घर के मीटर लवाए जाते हैं जबकि उन्होंने प्रूफ यह बन सके जो एस डी ओ जिन्हें मतलब मिली भगत सारा काम हो मिली भगत निर्मल सिंह एस डी ओ है जी ਉਹਦੀ ਮਿਲੀ ਭਗਤ ਦੇ ਨਾਲ ਹੀ ਕੰਮ ਸਾਰਾ ਹੋ ਰਿਹਾ ਹੈ ਇੱਕ ਹੈਰਾਨੀ ਵਾਲੀ ਇੱਕ ਗੱਲ ਉਹ ਇੱਕ ਹੋਰ ਦੱਸਣ ਡਿਆ ਜੀ ਇਹਨਾਂ ਦੀ ਇੱਕ ਬਿਜਲੀ ਬੋਰਡ ਦੀ ਨਿਰਮਲ ਸਿੰਘ ਮਿਲੀ ਭਗਤ ਦੇ ਨਾਲ ਕੰਮ ਹੋ ਰਿਹਾ ਜੀ ਮੈਂ ਉਸ ਘਰ ਦੇ ਵਿੱਚ ਰਹਿ ਰਿਹਾ ਜੀ ਜਦਕਿ ਉਹ ਘਰ ਦੇ ਵਿੱਚ ਜਿਹੜਾ ਬਿਜਲੀ ਦਾ ਮੀਟਰ ਦਾ ਬਿੱਲ ਹੈਗਾ ਉਹ ਮੇਰੇ ਘਰ ਵਿੱਚ ਆਉਣਾ ਚਾਹੀਦਾ ਆ ਮੇਰੇ ਘਰ ਤੋਂ ਬਿਜਲੀ ਦਾ ਬਿੱਲ ਆਉਂਦਾ ਹੀ ਨਹੀਂ ਗਾ ਇਹ ਐਸ ਡੀ ਓ ਸਾਹਿਬ ਬਾਹਰੋਂ ਬਾਹਰ ਉਹਨਾਂ ਨੂੰ ਦੇ ਦਿੰਦੇ ਆ ਅਤੇ ਉਹ ਤਾਰ ਦਿੰਦੇ ਆ ਜੀ ਜਦੋਂ ਮੈਂ ਉਹ ਬਿੱਲ ਤਾਰਨ ਜਾਂਦਾ ਹਾਂ ਮੈਨੂੰ ਪਤਾ ਲੱਗਦਾ ਬਿੱਲ ਆ ਗਿਆ ਤਾਰਨ ਜਾਂਦਾ ਤਾਂ ਉਹ ਕਹਿੰਦੇ ਆ ਜਦੋਂ ਦੇਖਦਾ ਮੈਂ ਜਾ ਕੇ ਉਹ ਕਹਿੰਦੇ ਆ ਪਾਰਟੀ ਬਿੱਲ ਤਾਰ ਗਈ ਆ ਜੀ ਇਹ ਸਾਰਾ ਕੁਛ ਹੋ ਗਿਆ ਨਿਰਮਲ ਸਿੰਘ ਦੀ ਮਿਲੀ ਭੁਗਤ ਦੇ ਨਾਲ ਹੀ ਇਹ ਸਾਰਾ ਕੁਛ ਹੋ ਰਿਹਾ ਜੀ ਬਿਜਲੀ ਦੀ ਸਪਲਾਈ ਆ ਮੀਟਰ ਉਹਨਾਂ ਨੇ ਆਪਣੇ ਨਾਂ ਚਵਾ ਰਿਹਾ ਸਪਲਾਈ ਕਿੱਥੇ ਜਾ ਰਹੀ ਤੁਹਾਡੇ ਘਰ ਜਾ ਰਹੀ ਮੇਰੇ ਘਰ 'ਚ ਜਾ ਰਹੀ ਹੈ ਜੀ ਸਪਲਾਈ ਇੱਕ ਪਾਸੇ ਉਹ ਦਰਖਾਸਤ ਦੇਣ ਦੇ ਹੈਗੇ ਆ ਮੇਰੇ ਵੱਲੋਂ ਵੀ ਇਹਦੇ ਵਿੱਚ ਸਾਫ਼ ਲਿਖਿਆ ਬੇਨਤੀ ਹੈ ਕਿ ਮੇਰਾ ਖਾਤਾ ਨੰਬਰ ਆ ਹੈਗਾ ਆ ਜੀ ਇਹ ਪ੍ਰਕਾਸ਼ ਹੈ ਵੀ ਉਹ 'ਚ ਚੱਲ ਰਿਹਾ ਹੈਗਾ ਆ ਇਹ ਮੀਟਰ ਵਰਤੋਂ ਵਿੱਚ ਨਹੀਂ ਹੈਗਾ ਅਤੇ ਇਸ ਨੂੰ ਮੀਟਰ ਨੂੰ ਜੇ ਇਹਨੂੰ ਬੰਦ ਕੀਤਾ ਜਾਵੇ ਜੀ ਦੂਜੀ ਗੱਲ ਇਹਦੇ ਜੋ ਵੀ ਬਕਾਇਆ ਬਣਦਾ ਸੀ ਭਰਨ ਨੂੰ ਤਿਆਰ ਹੈ ਮੈਂ ਇਹ ਗੱਲ ਇਹ ਪੁੱਛਣਾ ਚਾਹੁੰਦਾ ਹਾਂ ਜੇ ਉੱਥੇ ਬਿਜਲੀ ਦੀ ਲੋੜ ਨਹੀਂ ਹੈਗੀ ਤਾਂ ਇਹਨਾਂ ਦਾ ਮੀਟਰ ਉੱਥੇ ਕਿੱਦਾਂ ਲੱਗੇ ਜੀ ਪਰਮਜੀਤ ਕੌਰ ਦੇ ਨਾਂ 'ਤੇ ਜੀ ਅੱਛਾ ਇਹ ਸਾਰਾ ਐਸ ਡੀ ਓ ਦੀ ਮਿਲੀ ਭਗਤ ਦੇ ਨਾਲ ਹੀ ਕੰਮ ਹੋਇਆ ਸਾਰਾ ਜੀ ਸਪਲਾਈ ਜਾਂ ਉਹਨੂੰ ਆ ਰਹੀ ਹੋ ਜੀ ਉਸ ਮੀਟਰ ਦੀ ਬਿਜਲੀ ਦੀ ਸਪਲਾਈ ਇਹ ਉੱਥੇ ਮੀਟਰ ਲੱਗਾ ਪਿਆ ਜੀ ਉਹਨਾਂ ਦੇ ਨਾਂ 'ਤੇ ਮੀਟਰ ਲੱਗਾ ਪਿਆ ਜੀ ਮੈਂ ਘਰ ਵਿੱਚ ਮੈਂ ਰਹਿ ਰਿਹਾ ਮੀਟਰ ਉਹਨਾਂ ਦੇ ਨਾਂ 'ਤੇ ਚੱਲਣ ਡਿਆ ਜੀ ਜਿੰਨੇ ਪਰਿਵਾਰ ਦੇ ਜਿੰਨੇ ਜੀ ਉਸ ਪਰਿਵਾਰ 'ਚ ਰਹਿ ਰਹੇ ਮੈਂ ਅਤੇ ਮੇਰੀ ਵਾਈਫ ਆ ਅਤੇ ਮੇਰੀ ਛੋਟੀ ਬੱਚੀ ਆ 5 ਸਾਲ ਦੀ ਅੱਛਾ ਨਹੀਂ ਜਿਸ ਤਰ੍ਹਾਂ ਹੁਣ ਤੁਸੀਂ ਆਪਣੇ ਮਹਿਕਮੇ ਤੋਂ ਜੀ ਜੇ ਆਈ ਸੰਬੰਧੀ ਤੁਸੀਂ ਐਸ ਐਸ ਪੀ ਨੂੰ ਵੀ ਦਰਖਾਸਤ ਦਿੱਤੀ ਉਹਦੇ ਉਹ ਜਿੰਨਾ ਸਮਾਂ ਹੋਵੇ ਉਹਦੇ ਬਾਰੇ ਕੀ ਕਾਰਵਾਈ ਹੋਈ ਦੇਖੋ ਜੀ ਮੈਂ ਐਸ ਐਸ ਪੀ ਸਾਹਿਬ ਨੂੰ ਬੇਨਤੀ ਕੀਤੀ ਸੀ ਸਰ ਜੀ ਇੱਦਾਂ ਦਾ ਕਰਕੇ ਆ ਮੇਰੇ ਨਾਲ ਕੰਮ ਹੋਇਆ ਆ ਮੈਂ ਉਹਨਾਂ ਦਰਖਾਸਤ ਦਿੱਤੀ ਹੈ 10/5/21 ਨੂੰ ਦਰਖਾਸਤ ਦਿੱਤੀ ਹੈ ਨੰਬਰੀ ਦਰਖਾਸਤ ਹੈ ਜੀ ਇਹ ਪਹਿਲਾਂ ਆਈ ਹੈ ਸਿਟੀ ਥਾਣੇ ਜੀ ਮੰਗਤ ਰਾਮ ਏ ਐਸ ਆਈ ਸਦਰ ਥਾਣੇ ਲੱਗਾ ਪਿਆ ਹੈ ਜੀ ਉਹ ਕੋਈ ਵੀ ਜਿਹੜੀ ਮੇਰੀ ਦਰਖਾਸਤ ਜਾਂਦੀ ਹੈ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਣ ਦਿੰਦਾ ਹੈਗਾ ਉਹ ਅਤੇ ਇਹ ਜਿਹੜੀ ਹੈਗੀ ਆ ਮੇਰੀ ਦਰਖਾਸਤ 'ਤੇ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਉੱਥੇ ਮੈਂ ਬਿਆਨ ਦਿੱਤੇ ਆਂਟੀ ਫਰਾਡ ਦੇ ਵਿੱਚ ਮੈਂ ਦਰਖਾਸਤ ਦਿੱਤੀ ਹੈ ਜੀ ਹੁਣ ਉੱਥੋਂ ਇੱਥੋਂ ਸਿਟੀ ਉਠਾਉਣੇ ਹੋ ਗਏ 15-20 ਦਿਨ ਇੱਥੇ ਪਈ ਰਹੀ ਆ ਜੀ ਹੁਣ ਆਂਟੀ ਫਰਾਡ ਦੇ ਵਿੱਚ ਗਈ ਹੈਗੀ ਆ ਉੱਥੇ ਵੀ ਆਪਣੀ ਫਰਮਾਇਸ਼ ਪਾ ਦਿੰਦਾ ਆ ਮੰਗਤ ਰਾਮ ਏ ਐਸ ਆਈ ਜੀ ਹੈ ਨਾ ਜੀ ਤਾਂ ਉੱਥੇ ਵੀ ਮੇਰੀ ਨਹੀਂ ਸੁਣਵਾਈ ਹੋ ਰਹੀ ਜੀ ਜਿਸ ਤਰ੍ਹਾਂ ਜਿਹੜੇ ਰਿਸ਼ਤੇਦਾਰ ਆ ਜਿਹੜੇ ਤੁਹਾਡੀ ਜਾਇਦਾਦ ਦੇ ਮੰਨ ਲਓ ਪੁਲਿਸ ਵਿਭਾਗ ਆਪਣੇ ਪੁਲਿਸ ਮਹਿਕਮੇ ਨਾਲ ਅਤੇ ਆਪਣੇ ਬਿਜਲੀ ਮਹਿਕਮੇ ਰਲ ਜੇ ਤੁਹਾਡੀ ਜਾਇਦਾਦ ਉੱਪਰ ਕਬਜ਼ਾ ਕਰਨਾ ਚਾਹੁੰਦੇ ਉਹ ਰਿਸ਼ਤੇਦਾਰੀ ਤੁਹਾਡੇ ਕੀ ਲੱਗਦੇ ਦੇਖੋ ਜੀ ਪਰਮਜੀਤ ਉਰਫ ਬੇਬੀ ਜਿਹੜੀ ਆ ਮੇਰੀ ਭੈਣ ਆ ਅਤੇ ਜਿਹੜਾ ਆਪਣੇ ਅਜੀਤ ਸਿੰਘ ਉਰਫ ਮੱਖਣ ਆ ਮੁਸ਼ਕਵੇ ਦਾ ਪਿੰਡ ਰਹਿੰਦਾ ਪਿਆ ਜੀ ਇਹ ਮੇਰਾ ਜੀਜਾ ਲੱਗਦਾ ਆ ਮੰਗਤ ਰਾਮ ਜਿਹੜਾ ਏ ਐਸ ਆਈ ਆ ਇਹ ਮੇਰੇ ਨਾਲ ਸ਼ੁਰੂ ਤੋਂ ਰੰਜਿਸ਼ ਰੱਖਦਾ ਆ ਜੀ ਇਹਨੇ ਇੱਕ ਦਿਨ ਕਾਫੀ 3-4 ਮਹੀਨੇ ਹੋ ਗਏ ਆ ਇਹਨੇ ਇੱਕ ਦਰਖਾਸਤ ਦਵਾਈ ਸੀਗੀ ਮੇਰੀ ਭੈਣ ਇਹ ਪਰਮਜੀਤ ਕੌਰੋਂ ਵੀ ਰਾਤ ਦੇ 11 ਵਜੇ ਮੈਂ ਅਤੇ ਮੇਰੀ ਵਾਈਫ ਇਹਨੂੰ ਮਾਰਨ ਕੁੱਟਣ ਆ ਗਿਆ ਉਹ ਕਤਵਾਲੀ ਵਿਖੇ ਇਹਨਾਂ ਨੇ ਦਰਖਾਸਤ ਦਵਾਈ ਸੀਗੀ ਜੀ ਮੇਰੀ ਭੈਣ ਦੇ ਕੋਲੋਂ ਮੰਗਤ ਰਾਮ ਨੇ ਇਸੇ ਮੰਗਤ ਰਾਮ ਨੇ ਜੀ ਉਹ ਇੱਕ ਝੂਠੀ ਸਾਬਤ ਹੋਈ ਆ ਇਹ ਮੈਨੂੰ ਕਿਸੇ ਨਾ ਕਿਸੇ ਝੂਠੇ ਕੇਸ ਵਿੱਚ ਫਸਾ ਕੇ ਨਾ ਮੇਰੀ ਪ੍ਰੋਪਰਟੀ 'ਤੇ ਕਬਜ਼ਾ ਕਰਨਾ ਚਾਹੁੰਦੇ ਆ ਅਤੇ ਘਰੋਂ ਮੈਨੂੰ ਬਾਹਰ ਕੱਢਣਾ ਚਾਹੁੰਦੇ ਆ ਮੈਂ ਬਾਹਰੋਂ ਆਇਆ ਹਾਂ ਜਦੋਂ ਇਹ ਸਮਝਦੇ ਇਹ 'ਤੇ ਪਰਚਾ ਦਰਜ ਹੋਊਗਾ ਇਹ ਚੀਕਾਂ ਮਾਰੂਗਾ ਅਤੇ ਫਿਰ ਸਾਡਾ ਰਾਜੀਨਾਮਾ ਕਰੂਗਾ ਇਹੋ ਇਹਨੂੰ ਅਸੀਂ ਕਰਾਂਗੇ ਘਰੋਂ ਬਾਹਰ ਨਿਕਲ ਜਾ ਅਤੇ ਫਿਰ ਸਾਡੇ ਅਸੀਂ ਰਾਜੀਨਾਮਾ ਕਰਨਾ ਨਹੀਂ ਤਾਂ ਨਹੀਂ ਕਰਨਾ ਜੀ ਨਹੀਂ ਜਿਸ ਤਰ੍ਹਾਂ ਹੁਣ ਤੁਹਾਡੀ ਜਾਇਦਾਦ ਨੂੰ ਹੜੱਪਣ ਦੇ ਵਿੱਚ ਕਿਹੜੇ ਕਿਹੜੇ ਮੇਨ ਬੰਦੇ ਆ ਕੀ ਨਾਮ ਆ ਉਹਨਾਂ ਦਾ ਇਹ ਤਾਂ ਹੈਗਾ ਜੀ ਇੱਕ ਅਜੀਤ ਸਿੰਘ ਉਰਫ ਮੱਖਣ ਪਰਮਜੀਤ ਕੌਰ ਉਰਫ ਬੇਬੀ ਮੰਗਤ ਰਾਮ ਏ ਐਸ ਆਈ ਉਸਦੀ ਵਾਈਫ ਆਪਣੇ ਨੀਲਮ ਕਮਾਰੀ ਉਰਫ ਨੀਲੂ ਤ੍ਰਿਪਤਪਾਲ ਜੋ ਲੁਧਿਆਣੇ ਦੇ ਵਿੱਚ ਉਹ ਵੀ ਮੇਰਾ ਜੀਜਾ ਲੱਗਦਾ ਆ ਅਤੇ ਮੇਰੀ ਛੋਟੀ ਭੈਣ ਰਣਜੀਤ ਕੌਰ ਜੀ ਸਾਡੇ ਆਪਣੇ ਰਿਸ਼ਤੇਦਾਰੀ ਘਾਟੀ ਆਪਣੀ ਰਿਸ਼ਤੇਦਾਰੀ ਆ ਜੀ ਅਤੇ ਮਹਿਕਮੇ ਦੇ ਜਿਹੜੇ ਅਧਿਕਾਰੀ ਆ ਕੀ ਨਾਮ ਆ ਉਹਨਾਂ ਦਾ ਇੱਕ ਤਾਂ ਜੀ ਇਹਨਾਂ ਨੇ ਮੇਰਾ ਜਾਲੀ ਸਿਗਨੇਚਰ ਕਰਕੇ ਮਿਲੀ ਭੁਗਤ ਦੇ ਨਾਲ ਮੇਰਾ ਮੀਟਰ ਲਵਾਇਆ ਆ ਉਹ ਨਿਰਮਲ ਸਿੰਘ ਨੂੰ ਵੀ ਪਤਾ ਹੈਗਾ ਜੀ ਐਸ ਡੀ ਓ ਸਾਹਿਬ ਨੂੰ ਜੀ ਐਸ ਸੀ ਸਾਹਿਬ ਨੇ ਪਤਾ ਐਸ ਐਨ ਸਾਹਿਬ ਨੇ ਪਤਾ ਆ ਪਰ ਉਹਨਾਂ ਦੋਸ਼ਾਂ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ ਜੀ ਤੁਸੀਂ ਜਾਂਦੇ ਉਹਨਾਂ ਤੋਂ ਐਸ ਡੀ ਓ ਜਾਂਦੇ ਆ ਨਿਰਮਲ ਸੈਂਟਰੋਂ ਕੀ ਤੁਹਾਨੂੰ ਜਵਾਬ ਮਿਲਦਾ ਮੈਨੂੰ ਕਹਿੰਦਾ ਜਾ ਚੱਲ ਜਾ ਇੱਥੋਂ ਕਹਿੰਦਾ ਜੋ ਕਰਨਾ ਕਰ ਲਾ ਤੂੰ ਜੀ ਮੈਨੂੰ ਅੱਗੇ ਉਹ ਹੀ ਜਵਾਬ ਦਿੰਦਾ ਆ ਜੀ ਮੈਂ ਉਹਨਾਂ ਨੂੰ ਦੱਸਦਾ ਮੈਂ ਕਿਹਾ ਸਰ ਜੀ ਮੇਰੀ ਰਿਕੁਐਸਟ ਹੈਗੀ ਆ ਮੈਂ ਕੋਈ ਬਿਜਲੀ ਬੋਰਡ ਦੇ ਅਧਿਕਾਰੀ ਨੂੰ ਕਿਸੇ ਨੇ ਵੀ ਐਪਲੀਕੇਸ਼ਨ ਨਹੀਂ ਦਿੱਤੀ ਆਪਣਾ ਬਿਲ ਮੀਟਰ ਕਟਵਾਉਣ ਵਾਸਤੇ ਇਹ ਮੇਰੇ ਜਾਲੀ ਸਿਗਨੇਚਰ ਹੋਇਆ ਪਲੱਸ ਦੂਜੀ ਗੱਲ ਇਹ ਦੱਸਣਾ ਚਾਹੁੰਦਾ ਆਹ ਮੇਰਾ ਨੰਬਰ ਨਹੀਂ ਹੈਗਾ ਜੀ ਆਹ ਜਿਹੜਾ ਨੰਬਰ ਹੈਗਾ ਨਾ ਮੇਰਾ ਨੰਬਰ ਨਹੀਂ ਹੈਗਾ ਜੇ ਮੈਂ ਆਪਣੇ ਘਰ ਦਾ ਮੀਟਰ ਕਟਵਾਉਂਦਾ ਜੀ ਤਾਂ ਮੈਂ ਆਪਣਾ ਨੰਬਰ ਲਿਖਣਾ ਸੀਗਾ ਜੀ ਅੱਛਾ ਅਤੇ ਇਹ ਨੰਬਰ ਹੈਗਾ ਅਜੀਤ ਸਿੰਘ ਮੱਖਣ ਦਾ ਨੰਬਰ ਆ ਜੀ ਉਹ ਪ੍ਰੋਪਰਟੀ ਡੀਲਰ ਦਾ ਕੰਮ ਕਰਦਾ ਆ ਜੀ ਅੱਛਾ ਅਜੀਤ ਸਿੰਘ ਮੱਖਣ ਹੈ ਜੀ ਉਹਦਾ ਨੰਬਰ ਹੈ ਜੀ ਇਹ ਅੱਛਾ ਇਹ ਮੇਰਾ ਨੰਬਰ ਮੈਂ ਅਧਿਕਾਰੀਆਂ ਨਾਲ ਵੀ ਕਹਿ ਚੁੱਕਾ ਹਾਂ ਸਰ ਜੀ ਕਿ ਮੈਂ ਕੋਈ ਬਿਜਲੀ ਬੋਰਡ ਦੇ ਵਿੱਚ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਇਹ ਜਿਹੜਾ ਨੰਬਰ ਮੇਰਾ ਨਹੀਂਗਾ ਇਹ ਉਹਦਾ ਹੀ ਨੰਬਰ ਹੈ ਇਹ ਮਾਸਟਰ ਪਲਾਨਿੰਗ ਦਾ ਜਿਹੜਾ ਅਸਲੀ ਜਿਹੜਾ ਹੈਗਾ ਇਹ ਮੰਗਤ ਰਾਮ
ਇਹ ਪਰਮਜੀਤ ਕੌਰ ਦਾ ਇਹ ਹਸਬੰਡ ਹੈ ਜੀ ਜਿਹਦੇ ਨਾਂ ਤੇ ਮੀਟਰ ਚੱਲਦਾ ਜੀ ਜਾਈ ਜੀ ਜੀ ਜਾਈ ਹੈ ਮੇਰਾ ਅੱਛਾ ਹਾਂਜੀ ਹੁਣ ਉੱਚ ਅਧਿਕਾਰੀਆਂ ਤੋਂ ਬਿਜਲੀ ਮਹਿਕਮੇ ਤੇ ਪੁਲਿਸ ਮਹਿਕਮੇ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਰੱਖਦੇ ਆ ਦੇਖੋ ਜੀ ਮੈਂ ਤੇ ਐਸਐਸਪੀ ਸਾਹਿਬ ਕੋ ਹੱਥ ਜੋੜ ਕੇ ਇਹ ਬੇਨਤੀ ਕਰਦਾ ਆ ਜੀ ਮੇਰੀ ਰੱਖਿਆ ਕੀਤੀ ਜਾਵੇ ਇਹ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਆ ਮੈਨੂੰ ਮਾਰਨਾ ਚਾਹੁੰਦੇ ਆ ਤੇ ਆਪਣੀ ਜਿਹੜੀ ਮੇਰੀ ਜਾਇਦਾਦ ਤੇ ਹੜੱਪਣਾ ਚਾਹੁੰਦੇ ਜੀ ਸਾਰੇ ਜਣੇ ਮੈਂ ਕਾਫੀ ਦਰਖਾਸਤਾਂ ਇਹਨਾਂ ਦੇ ਖਿਲਾਫ ਦੇ ਚੁੱਕਾ ਆ ਪਰ ਮੰਗਦ ਰਾਮ ਏਐਸਆਈ ਆ ਕੋਈ ਕਾਰਵਾਈ ਹੋਣ ਨਹੀਂ ਦਿੰਦਾ ਜੀ ਕਿਸੇ ਵੀ ਥਾਣੇ ਜਾਂ ਸਿਟੀ ਵੀ ਚੱਲਦੀਆਂ ਪਈਆਂ ਮੇਰੀਆਂ ਦਰਖਾਸਤਾਂ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਤੋਂ ਜਿਹੜੇ ਐਸਟੀਓ ਇੱਧਰ ਹੈ ਜਿਹੜੇ ਤੁਹਾਡੀ ਜਾਇਦਾਦ ਦੇ ਉੱਪਰ ਧੱਕੇ ਨਾਲ ਰਵਜਾ ਰਵਾਉਣਾ ਚਾਹੁੰਦੇ ਕਿ ਅੱਧਾ ਵੀ ਕਾਰਵਾਈ ਮੰਨ ਰੱਖਦੇ ਦੇਖੋ ਜੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈਗੇ ਜਿਹੜੇ ਇਹੋ ਜਿਹੇ ਕੰਮ ਕਰਦੇ ਹੈਗੇ ਆ ਨਿਰਮਲ ਸਿੰਘ ਤੇ ਕਾਰਵਾਈ ਹੋਣੀ ਚਾਹੀਦੀ ਆ ਇਹ ਤੇ ਜਿਹੜੇ ਜਿਨ੍ਹਾਂ ਨੇ ਮੇਰੇ ਜਾਲੀ ਸਿਗਨੇਚਰ ਕਰਕੇ 420 ਜਿਨ੍ਹਾਂ ਨੇ ਕੀਤੇ ਉਹਨਾਂ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਆ ਪਰ ਪੁਲਿਸ ਨੂੰ ਨਹੀਂ ਕੋਈ ਕਾਰਵਾਈ ਕਰਨ ਡਈ ਅਤੇ ਨਾ ਹੀ ਬਿਜਲੀ ਬੋਰਡ ਕੋਈ ਕਾਰਵਾਈ ਕਰਨ ਡਿਆ ਜੀ ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਗੱਲ ਕੀ ਹੈਗੀ ਹੈ ਇਹ ਗੁੰਡਾ ਰਾਜ ਚੱਲਦਾ ਪਿਆ ਜੀ ਇੱਥੇ ਸਾਰੇ ਜੀ।